ਮੇਰੀ ਨਾ ਬੜੀ ਟੈਨਸ਼ਨ ਲਈ ਉਹ ਹੈਗਾ ਆਟੋਜ਼ੋਨ, ਇੱਕਦਮ ਡਿੱਗਿਆ ਅਤੇ ਇਹਦਾ ਮੈਂ ਰੀਸਰਚ ਕਰਦੇ ਹਾਂ ਵੀ ਕੀ ਹੈਗਾ ਨਾ। ਇੱਕ ਇਹਦੀ ਨਿਊਜ਼ ਆਈ ਕਿ ਇਹਦਾ ਜਿਹੜਾ ਵਾਈਸ ਪ੍ਰੈਜ਼ੀਡੈਂਟ ਕੋਈ ਉਹਨੇ, ਜੇ ਤੁਸੀਂ ਦੇਖੋ ਇੱਥੇ ਤੁਹਾਨੂੰ ਨਜ਼ਰ ਆਏਗਾ ਕਿ ਉਹਨੇ 600 ਸ਼ੇਅਰ ਜਿਹੜਾ ਉਹ ਸੈੱਲ ਕੀਤਾ, ਅਤੇ ਉਦੋਂ ਬਾਅਦ ਜੀ ਇਹਦਾ ਸਟਾਕ ਨੇ ਡਿੱਪ ਲਈ ਅਤੇ ਅੱਜ 1180 ਦੇ ਆਸ ਪਾਸ $50 ਜਿਹੜਾ ਥੱਲੇ ਡਿੱਗਦਾ। ਅਤੇ ਇਸੇ ਚੀਜ਼ ਨੇ ਮੈਨੂੰ ਇਹਦੇ ਵੱਲ ਰੀਸਰਚ ਵੱਲ ਮੋੜਿਆ, ਅਤੇ ਜਦੋਂ ਮੈਂ ਰੀਸਰਚ ਕੀਤੀ ਤਾਂ ਮੈਂ ਇਹਦਾ ਆਲਰੇਡੀ ਸਟਾਕ ਬਾਏ ਕਰ ਲਿਆ। ਹੁਣ ਤੁਸੀਂ ਆਪਣੀ ਡਿਊ ਡਿਲੀਜੈਂਸ ਕਰ ਲਿਆ, ਮੈਂ ਥੋੜ੍ਹਾ ਜਿਹਾ ਓਵਰਵਿਊ ਤੁਹਾਨੂੰ ਦਿੰਦਾ ਕਿ ਇਹਦੀ ਦੇਖੋ ਤੁਸੀਂ $27 billion ਦੀ ਕੰਪਨੀ, ਅਤੇ ਇਹਦੀ PE ਰੇਸ਼ੋ ਜਿਹੜੀ ਆ ਉਹ 16 ਤੋਂ ਘੱਟ ਆ। ਇਹੀ ਚੀਜ਼ਾਂ ਜਿਹੜਾ ਮੈਂ ਸਟਾਕ ਵਾਲੀ ਜਿਹੜੀ ਸੀਰੀਜ਼ ਸ਼ੁਰੂ ਕੀਤੀ ਹੈ, ਜਿਹਦੀ ਪਹਿਲੀ ਵੀਡੀਓ ਮੈਂ ਲਾਂਚ ਕੀਤੀ ਹੈ ਕਿ ਸ਼ੇਅਰ ਬਾਜ਼ਾਰ ਕੀ ਹੁੰਦਾ, ਉਹਦੇ ਸੈਕਿੰਡ ਫੇਜ਼ ਦੇ ਵਿੱਚ ਅਸੀਂ ਅਜੇ ਹੋਰ ਕਿਹੜੇ ਟਾਈਪ ਦੇ ਜਿਹੜੇ ਕਹਿੰਦਾ ਸੈਕਟਰ ਵਾਈਜ਼ ਡਿਵਰਸੀਫਿਕੇਸ਼ਨ ਜਾਂ ਇੱਦਾਂ ਦੇ ਜਿਹੜੇ ਮੈਟਰ ਨੇ ਸਟਾਕਸ ਦੇ ਬਾਰੇ ਹੋਰ ਡਿਟੇਲ 'ਚ ਡਿਸਕਸ ਕਰਨੇ ਆ। ਉਦੋਂ ਬਾਅਦ ਅਸੀਂ ਜਿਹੜੇ ਉਹਦੇ ਬੇਸਿਕ ਫੰਡਾਮੈਂਟਲ ਕਿੱਦਾਂ ਦੇਖਣੇ ਕਿਸੇ ਵੀ ਸਟਾਕ ਕੰਪਨੀ ਦੇ, ਉਹ ਵੀ ਡਿਸਕਸ ਕਰਾਂਗੇ। ਅਤੇ ਕਿਉਂਕਿ ਇਹ ਜਿਹੜੇ ਫੰਡਾਮੈਂਟਲਸ ਆ ਇਹ ਭਾਵੇਂ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਆ, ਤੁਸੀਂ ਸਟਾਕ ਮਾਰਕੀਟ ਦੇ ਜਿਹੜੇ ਫੰਡਾਮੈਂਟਲ ਆ ਸੇਮ ਹੀ ਆ। ਤੁਸੀਂ ਜੇ ਉਹ ਵੀਡੀਓਜ਼ ਨੂੰ ਫੋਲੋ ਕਰੋਗੇ, ਤੁਸੀਂ ਭਾਵੇਂ ਇੰਡੀਆ, ਆਸਟ੍ਰੇਲੀਆ, ਕੈਨੇਡਾ, ਯੂਰਪ ਕਿਤੇ ਵੀ ਬੈਠੇ ਆ, ਤੁਸੀਂ ਖੁਦ ਸਟਾਕ ਕੰਪਨੀਆਂ ਨੂੰ ਐਨਾਲਾਈਜ਼ ਕਰਨਾ ਸਿੱਖ ਜਾਓਗੇ ਆਉਣ ਵਾਲੇ ਦਿਨਾਂ 'ਚ। ਅਤੇ ਇਹਦੇ 'ਤੇ ਫਿਰ ਮੈਂ ਜਦੋਂ ਹੋਰ ਇਨ ਡੈਪਥ ਰੀਸਰਚ ਕਰਨੀ ਸ਼ੁਰੂ ਕੀਤੀ, ਅਤੇ ਆਟੋਜ਼ੋਨ ਜੇ ਤਾਂ ਤੁਸੀਂ US ਦੇ ਵਿੱਚ ਹੈਗੇ ਹਾਂ ਤਾਂ ਤੁਸੀਂ ਜ਼ਰੂਰ ਇਹਦੇ ਬਾਰੇ ਸੁਣਿਆ ਹੋਊਗਾ, ਆਟੋਜ਼ੋਨ ਜਿੱਥੇ ਪਾਰਟਸ ਵਗੈਰਾ ਜਿਹੜੇ ਆ ਇਹ ਮਿਲਦੇ ਆ, ਕਾਰਾਂ ਦੇ ਪਾਰਟਸ ਵਗੈਰਾ ਦੂਜੇ ਤੀਜੇ। ਇਹ ਕੰਪਨੀ ਲਗਾਤਾਰ ਜਿਹੜੀ ਆ ਉਹ ਗਰੋਥ ਦੇ ਵਿੱਚ ਆ, ਅਤੇ ਇਹਦੇ ਵਿੱਚ ਇਹਨਾਂ ਦੇ ਜਿੱਦਾਂ 2010 ਤੋਂ ਲੈ ਕੇ ਅਤੇ ਹੁਣ ਤੱਕ ਇਹਨਾਂ ਨੇ ਸਟੋਰ ਜਿਹੜੇ ਹੁਣ ਇਸ ਟਾਈਮ 6400 ਦੇ ਕਰੀਬ ਜਾਂ 6500 ਦੇ ਕਰੀਬ ਇਹਨਾਂ ਦੇ ਸਟੋਰ ਆ ਨੇਸ਼ਨ। ਅਤੇ ਆਪਾਂ ਦੇਖਿਆ ਕਿ ਕੰਪਨੀ ਜਿਹੜੀ ਆ ਮੈਂ 10 ਈਅਰ ਦਾ ਚਾਰਟ ਵੀ ਖੋਲ੍ਹ ਲੈਂਦਾ ਇੱਥੇ, ਅਤੇ ਲਗਾਤਾਰ ਜਿਹੜੀ ਆ ਇਹਦੀ ਗਰੋਥ ਹੋਈ ਆ ਕੰਪਨੀ ਦੀ। ਜੇ ਇਹਨੂੰ ਵੇਖੀਏ 2017 ਦੇ ਵਿੱਚ ਇਹ ਡਿੱਪ ਲੈਂਦੀ ਆ, ਉਦੋਂ ਬਾਅਦ ਮਾਰਚ ਜਦੋਂ ਕੋਵਿਡ ਦਾ ਜਦੋਂ ਰੌਲਾ ਪੈਂਦਾ ਅਤੇ ਉਦੋਂ ਇਹ ਡਿੱਪ ਲੈ ਕੇ, ਅਤੇ ਹੁਣ ਇਸ ਟਾਈਮ ਦੇ ਉੱਤੇ ਟ੍ਰੇਡ ਕਾਫੀ ਹਾਈ ਪ੍ਰਾਈਸ 'ਤੇ ਕਰ ਰਹੀ ਹੈ, $1200 'ਤੇ ਫਿਰ ਆ ਗਈ ਹੈ। ਹੁਣ ਜਦੋਂ ਇੱਕ ਵਾਰੀ $1200 ਤੋਂ ਥੱਲੇ ਇਹਨੇ ਡਿੱਪ ਲਿਆ ਸੀਗਾ, ਅਤੇ ਇਹਦੇ ਮਾਰਦੇ ਹਾਂ ਝਾਤੀ। ਇਹਦੀ ਫਾਈਨੈਂਸ਼ੀਅਲਸ ਵਗੈਰਾ ਦੇਖਦੇ ਹਾਂ ਜਿਹੜੀਆਂ ਕਿ ਬਹੁਤ ਇੰਪ੍ਰੈਸਿਵ ਆ ਆਲਰੇਡੀ, ਅਤੇ ਇਹਦਾ ਜੇ ਰੈਵਨਿਊ ਆਪਾਂ ਦੇਖੀਏ ਤਾਂ ਹੋ ਸਕਦਾ ਸਕਰੀਨ ਨਾ ਕਵਰ ਕਰਦੀ ਹੋਏ, ਇੱਕ ਮਿੰਟ ਮੈਂ ਦੇਖਦਾ ਕਿ ਹਾਂ ਜੇ ਤੁਹਾਨੂੰ ਇਹਦਾ ਮੈਂ ਰੈਵਨਿਊ ਦਿਖਾਵਾਂ, ਇਹਦਾ ਪਿਛਲੇ 10-11 ਸਾਲ ਦਾ ਰੈਵਨਿਊ ਜਿਹੜਾ ਕੰਟੀਨਿਊਸਲੀ ਜਿਹੜਾ ਇਨਕਰੀਜ਼ ਹੋ ਰਿਹਾ, ਅਤੇ ਉਦੋਂ ਬਾਅਦ ਜਿਹੜਾ ਇਹਦਾ ਗਰੋਸ ਪ੍ਰੋਫਿਟ ਆ ਉਹ ਵੀ ਤੁਸੀਂ ਦੇਖੋਗੇ ਕਿ ਉਹ ਵੀ ਕੰਟੀਨਿਊਸਲੀ ਇਨਕਰੀਜ਼ ਹੋ ਰਿਹਾ। ਇਹਨਾਂ ਦੀ ਨੈੱਟ ਇਨਕਮ ਕੰਪਨੀ ਦੀ ਜਿਹੜੀ ਆ ਉਹਦੇ ਵਿੱਚ ਵੀ ਤੁਸੀਂ ਦੇਖੋ ਕੰਟੀਨਿਊਸਲੀ ਜਿਹੜੀ ਇੰਪਰੂਵਮੈਂਟ ਹੋ ਰਹੀ ਹੈ। ਸਭ ਤੋਂ ਜਿਹੜੀ ਮੈਨੂੰ ਇੰਟਰਸਟਿੰਗ ਗੱਲ ਲੱਗੀ ਆ ਉਹ ਇਹ ਲੱਗੀ ਕਿ ਇਹਨਾਂ ਦੇ ਇੱਥੇ ਅਜੇ ਮੈਂ ਇਹ ਵਾਲਾ ਨਾ ਚਾਰਟਸ ਦੇਖਣੇ ਸਿੱਖ ਹੀ ਰਿਹਾ ਕਿ ਇਹਨਾਂ ਨੇ ਓਵਰ ਦਾ ਪੀਰੀਅਡ ਜਿਹੜੇ ਆ ਇਹਨਾਂ ਨੇ ਸਟਾਕਸ ਜਿਹੜੇ ਆ ਕਿਸੇ ਟਾਈਮ ਇਹਨਾਂ ਦੇ ਅੱਜ ਤੋਂ 40 million ਦੇ ਕਰੀਬ ਇਹਨਾਂ ਦੇ ਜਿਹੜੇ ਸੀਗੇ ਉਹ ਆਊਟਸਟੈਂਡਿੰਗ ਸਟਾਕ ਸੀਗੇ, ਜਿਹੜੇ ਕਿ ਹੁਣ ਘੱਟ ਗਏ ਸਗੋਂ 22 million ਦੇ ਆਸ ਪਾਸ ਆ ਗਏ, ਜਿਹੜੀ ਕਿ ਮੈਨੂੰ ਬੜੀ ਹੀ ਇੰਟਰਸਟਿੰਗ ਗੱਲ ਲੱਗੀ ਇਹਦੀ ਕਿ ਕੰਪਨੀ ਕਾਫੀ ਜ਼ਿਆਦਾ ਜਿਹੜੇ ਸਟਾਕਸ ਜਿਹੜੇ ਆ ਆਹ ਦੇਖੋ ਕਾਮਨ ਸਟਾਕਸ ਜੇ ਅਸੀਂ ਦੇਖੀਏ ਇਹਨਾਂ ਦੇ ਅਤੇ ਉਹ ਜਿਹੜੀ ਮੈਂ ਗੱਲ ਕੀਤੀ ਕਿ ਸ਼ੇਅਰ ਬਾਏਬੈਕ ਆਲਰੇਡੀ ਇਹਨਾਂ ਦਾ ਬੜਾ ਜ਼ਬਰਦਸਤ ਆ। ਅਤੇ ਇੱਕ ਚੀਜ਼ ਹੋਰ ਇੰਟਰਸਟਿੰਗ ਆ ਇਹਨਾਂ ਦੀ ਕਿ ਜਿੰਨੇ ਵੀ ਜਿਹੜੇ ਸਟੋਰ ਨੇ ਇਹਨਾਂ ਦੇ ਉਹ ਮੋਸਟਲੀ ਸਟੋਰ ਜਿਹੜੇ ਇਹ ਖੁਦ ਓਨ ਕਰਦੇ ਆ, ਇਹ ਕੰਪਨੀ ਇਕੱਲੇ ਆਟੋ ਪਾਰਟਸ ਦੇ ਬਿਜ਼ਨਸ 'ਚ ਨਹੀਂ ਆ, ਰੀਅਲ ਸਟੇਟ ਦੇ ਬਿਜ਼ਨਸ 'ਚ ਵੀ ਆ। ਜਿਵੇਂ ਕਿ ਜੇ ਤੁਸੀਂ ਮੈਕਡੋਨਲਡ ਨੂੰ ਦੇਖੋ, ਮੈਕਡੋਨਲਡ ਦੇ ਜਿਹੜਾ CEO ਸੀਗੀ ਉਹਦੀ ਇੱਕ ਉਹਦਾ ਕੋਟ ਸੀਗਾ ਕਿ ਮੈਂ ਬਰਗਰ ਦੇ ਬਿਜ਼ਨਸ 'ਚ ਨਹੀਂ ਹਾਂ, ਮੈਂ ਰੀਅਲ ਸਟੇਟ ਦੇ ਬਿਜ਼ਨਸ 'ਚ ਹਾਂ, ਕਿਉਂਕਿ ਉਹ ਜਿੱਥੇ ਵੀ ਮੈਕਡੋਨਲਡ ਦਾ ਸਟੋਰ ਖੁੱਲ੍ਹਦਾ ਉਹ ਰੀਅਲ ਸਟੇਟ ਮੋਸਟਲੀ ਉਹ ਆਪ ਓਨ ਕਰਦੇ ਆ। ਅਤੇ ਤੁਸੀਂ ਦੇਖੋਗੇ ਕਿੰਨੇ ਆ ਜਿਹੜੀਆਂ ਪ੍ਰਾਈਮ ਲੋਕੇਸ਼ਨ ਆ ਜਿੱਥੇ ਮੈਕਡੋਨਲਡ ਦੇ ਸਟੋਰ ਨੇ, ਅਤੇ ਉਹ ਪ੍ਰਾਈਮ ਲੋਕੇਸ਼ਨ ਦੀ ਰੀਅਲ ਸਟੇਟ ਜਿਹੜਾ ਮੈਕਡੋਨਲਡ ਓਨ ਕਰਦਾ।
ਸੇਮ ਥਿੰਗ ਇਹਨਾਂ ਦੇ ਨਾਲ ਵੀ ਆ ਅਤੇ ਕੰਪਨੀ ਲਗਾਤਾਰ ਪ੍ਰੋਫਿਟੇਬਲ ਆ ਅਤੇ ਇੱਕ ਚੀਜ਼ ਇਹ ਆ ਕਿ ਸਟੋਕ ਇਹਦਾ ਬਹੁਤ ਐਕਸਪੈਂਸਿਵ ਆ ਅਸੀਂ ਟੈਸਲਾ ਨੂੰ ਐਕਸਪੈਂਸਿਵ ਕਹਿੰਦੇ ਹਾਂ ਟੈਸਲਾ ਐਕਸਪੈਂਸਿਵ ਰੀਅਲੀ ਐਕਸਪੈਂਸਿਵ ਆ ਉਹਦਾ ਸਟੋਕਸ ਜਿਹੜਾ ਉਹ ਅਜੇ ਜਸਟੀਫਾਈ ਨਹੀਂ ਕਰਦਾ ਕਿ ਉਹ ਉਹਨਾਂ ਦੀ ਪ੍ਰੋਫਿਟ ਦੇ ਹਿਸਾਬ ਨਾਲ ਜਦਕਿ ਇਹਦਾ ਜਿਹੜਾ ਸਟੋਕ ਆ ਉਹ $1200 ਦਾ ਵੀ ਆਪਣੇ ਆਪ ਨੂੰ ਜਸਟੀਫਾਈ ਕਰ ਰਿਹਾ ਵੀ ਉਹ ਕਿਉਂ ਐਕਸਪੈਂਸਿਵ ਆ ਕੀ ਰੀਜ਼ਨ ਨੇ ਅਤੇ ਇਹਨਾਂ ਦੀ ਜੇ ਅਸੀਂ ਅਰਨਿੰਗ ਪਰ ਸ਼ੇਅਰ ਦੇਖਦੇ ਹਾਂ ਜੀ ਆ ਰਹੀ ਇੱਕ ਸਾਹਮਣੇ ਗੂਗਲ 'ਤੇ ਗੂਗਲ ਫਾਈਨੈਂਸ਼ੀਅਲਸ 'ਤੇ ਈ ਪੀ ਐੱਸ ਓ ਵਾਹ ਅਰਨਿੰਗ ਪਰ ਸ਼ੇਅਰ 2017 ਦੇ ਵਿੱਚ $44 ਸੀਗੀ ਡਾਲਰ ਪਰ ਸ਼ੇਅਰ ਦੇ ਹਿਸਾਬ ਨਾਲ ਅਤੇ ਇਸ ਟਾਈਮ ਇਹਦੀ ਅਰਨਿੰਗ ਪਰ ਸ਼ੇਅਰ $71 ਲਗਭਗ $72 ਦੇ ਆਸ ਪਾਸ ਆ ਪਿੱਛੇ ਜਾ ਕੇ ਦੇਖਦੇ ਹਾਂ ਵੀ ਥਰਟੀ% ਇਨਕਰੀਜ਼ ਈਅਰ ਓਵਰ ਈਅਰ ਅਮੇਜ਼ਿੰਗ ਐਨੀਵੇ ਕੁਝ ਮਿਊਜ਼ਿਕ ਚੱਲਣ ਲੱਗ ਪਿਆ ਕੁਛ ਓਕੇ ਇਸ ਤੋਂ ਇਲਾਵਾ ਅੱਜ ਜਿਹੜੀ ਡਿੱਪ ਆ ਉਹਦੇ ਵਿੱਚ ਜੇ ਤੁਸੀਂ ਦੇਖਣਾ ਚਾਹੋ ਤਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਆਈਡੀਆ ਦਿੰਦਾ ਕਿ ਕਿਹੜੇ ਹੋਰ ਜਿਹੜੇ ਸਟੋਕਸ ਆ ਜਿਹੜੇ ਤੁਸੀਂ ਆਪਣੇ ਲਿਸਟ 'ਤੇ ਰੱਖ ਸਕਦੇ ਹਾਂ ਉਹਦੇ ਵਿੱਚ ਜਿੱਦਾਂ AT&T ਦੇ ਵਿੱਚ ਡਿੱਪ ਆ ਟੈਸਲਾ ਜਿਹੜਾ ਵਾ ਟੈਸਲਾ ਨੇ ਅੱਜ ਇੱਕਦਮ ਪੰਪ ਹੋਈ ਇਸ ਟੈਸਲਾ ਉਹਦਾ ਰੀਜ਼ਨ ਆ ਕਿ ਨੈਂਸੀ ਪਲੋਸੀ ਜਿਹੜੀ ਆ ਉਹ ਡੈਮੋਕ੍ਰੈਟਿਕ ਜਿਹੜੀ ਹੈਗੀ ਆ ਹਾਊਸ ਦੀ ਰਿਪ੍ਰਜੈਂਟੇਟਿਵ ਉਹਨੇ ਇਹ $1 million ਜਿਹੜਾ ਟੈਸਲਾ ਦੇ ਵਿੱਚ ਪਾਇਆ ਉਹਨੇ ਅਤੇ ਉਹਨੇ ਇੱਕਦਮ ਸਟੋਕ ਨੂੰ ਪੰਪ ਕਰ ਦਿੱਤਾ ਐਕਸਕਿਊਜ਼ ਮੀ ਫੋਰ ਮਾਈ ਬੈਕਗਰਾਊਂਡ ਨੋਇਸ ਬੇਬੀ ਰੋਣ ਲੱਗ ਪਿਆ ਅਤੇ AT&T ਜਿਹੜੀ ਆ AT&T ਜਿਹੜੀ ਆ ਉਹ ਸਟੋਕ ਟੈਸਲਾ ਦੇ ਕਰਕੇ AT&T ਡਾਊਨ 'ਚ ਜਾ ਰਹੀ ਹੈ ਕਿਉਂਕਿ ਇੱਕ SpaceX ਵੱਲੋਂ ਪ੍ਰੋਜੈਕਟ ਲਾਂਚ ਕੀਤਾ ਜਾ ਰਿਹਾ ਕਿ ਉਹ ਕਹਿ ਰਿਹਾ ਕਿ 5G ਜਿਹੜਾ ਵਾ ਉਹਦੇ ਵਿੱਚ ਇਹਨਾਂ ਨੇ ਜਿਹੜੇ AT&T ਜਾਂ ਕੇਬਲ ਜਿਹੜਾ ਮੋਨੋਪੋਲੀ ਆ ਉਹਨੂੰ ਤੋੜ ਦੇਣਾ ਉਹਦੇ 'ਤੇ ਵੀ ਆਪਾਂ ਡਿਟੇਲ 'ਚ ਅਗਲੇ ਆਉਣ ਵਾਲੇ ਦਿਨਾਂ 'ਚ ਗੱਲ ਕਰਦੇ ਹਾਂ ਵੀ ਇੱਦਾਂ ਦੀ ਜਿਹੜੀਆਂ ਨਿਊਜ਼ ਆ ਜਿਹੜਾ ਮਾਰਕੀਟ ਨੂੰ ਕਾਫੀ ਇਫੈਕਟ ਕਰਦੀਆਂ ਉਸ ਤੋਂ ਇਲਾਵਾ ਇੰਟੈਲ ਕੰਪਨੀ ਵੀ ਜਿਹੜੀ ਆ ਉਹ ਸਟਰਗਲ ਦੇ ਵਿੱਚ ਚੱਲ ਰਹੀ ਆ ਫਿਲਹਾਲ ਇੱਕ ਗੁੱਡ ਓਪਰਚੁਨਿਟੀ ਆ ਬਾਏ ਕਰਨ ਦੀ ਅੱਜ ਜਿਵੇਂ ਆਪਣਾ ਅਪਡੇਟ ਦੇਵਾਂ ਤੁਹਾਨੂੰ ਅੱਜ ਆਪਾਂ AutoZone ਇੰਟੈਲ AT&T ਅਤੇ ਇੱਕ ਕੰਪਨੀ ਸੀਕਰੇਟ ਕੰਪਨੀ ਉਹ ਅਗਲੇ ਵੀਕ ਦੇ ਵਿੱਚ ਕਰਾਂਗੇ ਗੱਲ ਉਹ ਬਹੁਤ ਜ਼ਿਆਦਾ ਸਪੈਕੂਲੇਟਿਵ ਆ ਅਤੇ ਦੇਖਦੇ ਹਾਂ ਕਿ ਉਹਦੀ ਸਪੈਕੂਲੇਸ਼ਨ ਦੇ ਵਿੱਚ ਕੀ ਨਿਕਲ ਕੇ ਆਉਂਦਾ ਅਤੇ ਦੇਖਦੇ ਹਾਂ ਇਹ ਸਾਨੂੰ ਕੁਇਕ ਅਪਡੇਟ ਜਿਹਾ ਦੇਣਾ ਸੀਗਾ ਮੈਨੂੰ ਲੱਗਿਆ ਕਿ ਇੱਕ ਗੁੱਡ ਓਪਰਚੁਨਿਟੀ ਆ ਬਾਏ ਕਰਨ ਦੀ ਅੱਜ ਮਾਰਕੀਟ ਦੇ ਡਰੋਪ ਆਇਆ ਕੁਛ ਸੈਕਟਰਸ ਦੇ ਵਿੱਚ ਅਤੇ ਇਹਨੂੰ ਜਿਹੜਾ ਵਾ ਇਹਨੂੰ ਇਹਦਾ ਫਾਇਦਾ ਲੈਣਾ ਚਾਹੀਦਾ ਓਕੇ ਜੀ ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਭਰਪੂਰ ਵੀਡੀਓ ਦੇ ਨਾਲ ਅਤੇ ਜਦ ਤੱਕ ਰੱਬ ਰੱਖਾ ਜੀ EIDL ਅਤੇ PPP ਦੇ ਆਲੇ ਦੁਆਲੇ ਬਹੁਤ ਸਾਰੀਆਂ ਈਮੇਲਾਂ ਅਤੇ ਕੁਸ਼ਚਨਸ ਆਉਣ ਕਰਕੇ ਮੇਰਾ ਟਾਈਮ ਥੋੜ੍ਹਾ ਨਹੀਂ ਲੱਗ ਰਿਹਾ ਜਿਹੜੀਆਂ ਜ਼ਰੂਰੀ ਵੀਡੀਓ ਬਣਾਉਣ ਬਾਰੇ ਆਉਣ ਵਾਲੇ ਦਿਨਾਂ ਵਿੱਚ ਮੈਂ ਇਹਦੇ 'ਤੇ ਬੜੇ ਸਰਲ ਜਿਹੇ ਤਰੀਕੇ ਨਾਲ ਕੋਸ਼ਿਸ਼ ਕਰਨੀ ਕਿ ਅਸੀਂ ਇੱਕ ਇੱਕ ਕੰਪਨੀ ਚੱਕੀਏ ਉਹਦਾ ਡਿਟੇਲ 'ਚ ਐਨਾਲਿਸਿਸ ਕਰੀਏ ਅਤੇ ਹੌਲੀ ਹੌਲੀ ਆਪਾਂ ਜਿਹੜੇ ਆ ਸਾਰੇ ਜਣੇ ਸਿੱਖੀਏ ਕਿ ਕਿਵੇਂ ਕਿਹੜੀਆਂ ਕੰਪਨੀਜ਼ ਦੇ ਫੰਡਾਮੈਂਟਲ ਚੈੱਕ ਕਰਨੇ ਆ ਅਤੇ ਕਿਵੇਂ ਅਸੀਂ ਵਧੀਆ ਸਟੋਕ ਜਿਹੜੇ ਆਪਣੇ ਆਪ ਅਸੀਂ ਪਿੱਕ ਕਰ ਸਕਦੇ ਹਾਂ ਓਕੇ ਜੀ ਥੈਂਕ ਯੂ ਸੋ ਮੱਚ ਬਾਏ